ਅਸੀਂ ਐਂਟਰੀ ਕੀਤੇ ਹਾਂ ਇਹਨਾਂ ਨੂੰ ਜਿਵੇਂ ਪਹਿਲਾਂ ਪਤਾ ਹੁੰਦਾ ਹੋਣਾ ਆ ਕੇ ਸਿੱਧਾ ਸਾਡੇ 'ਤੇ ਹਮਲਾ ਹਮਲਾ ਵੀ ਸਿੱਧਾ ਵੱਡੇ ਮੋਟੇ ਡੰਡੇ ਜਿਹੜੇ ਸਿਰਾਂ 'ਚ कहिंदे ने पीड़ दा कोई धर्म नहीं हुंदा उन्हां दा कोई ईमान नहीं हुंदा कुछ एहो जिहा ही बिट्टू जी ने रवनीत सिंह बिट्टू जी ने उत्थे गुरु तेग बहादुर मेमोरियल ते एक एक्सपीरियंस कीता है बिट्टू जी की तुहाडे ते उत्थे बहुत हमला होया है ते की कारण रहा है किस करके तुहाडे ते पहली गल असी ते एक तीजे जगह एक प्रोग्राम सी जन ਜਿਹੜਾ ਉਹਨਾਂ ਨੇ ਪਾਰਲੀਮੈਂਟ ਰੱਖੀ ਸੀ ਕਿਸਾਨ ਸੰਸਦ ਉਹ ਇਸ ਕਰਕੇ ਰੱਖੀ ਸੀ ਉਹਨਾਂ ਨੇ ਵੀ ਪਤਾ ਲੱਗ ਜੇ ਵੀ ਕਿਹੜਾ ਬੰਦਾ ਕਿਸਾਨ ਨਾਲ ਕਿਸੇ ਜਿਹੜੀ ਪਾਰਟੀ ਕਿਉਂਕਿ ਪਾਰਲੀਮੈਂਟ 'ਚ ਤਾਂ ਤੁਸੀਂ ਦੇਖਦੇ ਹੋ ਵੀ ਆਪਾਂ ਲੋਕ ਸਭਾ ਚੈਨਲ ਹੀ ਹੁੰਦਾ ਹੈ ਜਾਂ ਤੁਸੀਂ ਕਵਰ ਕਰਦੇ ਹੋ ਜਿਹੜੇ ਆਪਣੇ ਪ੍ਰਿੰਟ ਮੀਡੀਆ ਅਤੇ ਕੋਈ ਵੀਡੀਓਆਂ ਹੁੰਦੀਆਂ ਨਹੀਂ ਗੀਆਂ ਅਤੇ ਇਹਨਾਂ ਨੇ ਇਹ ਸੋਚਿਆ ਵੀ ਜਿਹੜਾ ਇਹ ਪਤਾ ਲੱਗੂਗਾ ਇਹਦੇ ਨਾਲ ਵੀ ਕਿਹੜਾ ਲੀਡਰ ਕਿਹੜੀਆਂ ਪਾਰਟੀਆਂ ਕਿਸਾਨਾਂ ਦੇ ਹੱਕ 'ਚ ਨੇ ਜਾਂ ਉਲਟ 'ਚ ਨੇ ਅਸੀਂ ਕਿਹਾ ਜੀ ਸਹਿਮਤ ਹਾਂ ਉਰੇ ਚੜੂਨੀ ਸਾਹਿਬ ਸਾਨੂੰ ਮਿਲਣ ਆਏ ਚਲੋ ਉਦੋਂ ਬਾਅਦ ਚੜੂਨੀ ਸਾਹਿਬ ਨੂੰ ਤਾਂ ਉਹ 'ਚੋਂ ਕੱਢਤਾ ਇੱਕ ਬਾਬਾ ਜੀ ਇੱਕ ਪ੍ਰਸ਼ਾਂਤ ਭੂਸ਼ਣ ਤੁਹਾਨੂੰ ਪਤਾ ਕਿੱਡਾ ਨਾਂ ਵਾ ਅਤੇ ਹੋਰ 8 ਮੈਂਬਰ ਕਮੇਟੀ ਜਿਹੜੀ ਕਿਸਾਨਾਂ ਲਈ ਹਮੇਸ਼ਾ ਲੜਦੀ ਝੱਕਦੀ ਰਹਿੰਦੀ ਅਸੀਂ ਪਹਿਲੇ ਦਿਨ ਨਹੀਂ ਗਏ ਬਈ ਚਲੋ ਦੂਜਾ ਅਸੀਂ ਸੀ ਵੀ ਇਹ ਜਗ੍ਹਾ ਉੱਥੇ ਨੇੜੇ ਆ ਸਾਨੂੰ ਕਿਤੇ ਨਾ ਕਿਤੇ ਮੱਥਾ ਠਣਕਦਾ ਸੀਗਾ ਵੀ ਇਹ ਬੰਦੇ ਜਿਹੜੇ ਇੱਕ ਐਸਾ ਐਲੀਮੈਂਟ ਆਇਆ ਹੋਇਆ ਵਿੱਚ ਜਿਹੜਾ ਕਿਸੇ ਦੇ ਕੰਟਰੋਲ 'ਚ ਨਹੀਂ ਗਾ ਉਹ ਸ਼ਰਾਰਤ ਕਰ ਸਕਦਾ ਚਲੋ ਫਿਰ ਵੀ ਅਸੀਂ ਕਿਹਾ ਯਾਰ 50 ਦਿਨ ਅਸੀਂ ਬੈਠੇ ਹਾਂ ਉਰੇ ਕਿਸਾਨਾਂ ਲਈ ਅਤੇ ਪਾਰਟੀ ਦਾ ਵੀ ਸਾਨੂੰ ਹਾਈਕਮਾਂਡ ਦਾ ਹੁਕਮ ਹੋਇਆ ਵੀ ਸਾਡਾ ਵੀ ਮੈਸੇਜ ਦੇ ਕੇ ਉਹ ਅਸੀਂ ਚਲੇ ਗਏ ਅਸੀਂ ਐਂਟਰੀ ਕੀਤੇ ਹਾਂ ਇਹਨਾਂ ਨੂੰ ਜਿਵੇਂ ਪਹਿਲਾਂ ਪਤਾ ਹੁੰਦਾ ਹੋਣਾ ਆ ਕੇ ਸਿੱਧਾ ਸਾਡੇ 'ਤੇ ਹਮਲਾ ਹਮਲਾ ਵੀ ਸਿੱਧਾ ਵੱਡੇ ਮੋਟੇ ਡੰਡੇ ਜਿਹੜੇ ਸਿਰਾਂ 'ਚ ਉਦੋਂ ਬਾਅਦ ਜਦੋਂ ਦੇਖਿਆ ਅਸੀਂ 4 ਬੰਦਿਆਂ ਕੋਲ ਹਥਿਆਰਾਂ ਤੋਂ ਬਾਅਦ ਜਿਹੜੇ ਉੱਥੇ ਜਿਹੜੇ ਜਨ ਸੰਸਦ ਕਰਾਉਣ ਦੇ ਕਿਸਾਨ ਲੀਡਰ ਸੀਗੇ ਉਹਨਾਂ ਨੇ ਇੱਕਦਮ ਉਹਨਾਂ ਨੂੰ ਰੋਕਿਆ ਕਿਹਾ ਵੀ ਆਹ ਮਤਲਬ ਉੱਚੀ ਆਵਾਜ਼ 'ਚ ਉਹ ਚਾਰੋਂ ਬੰਦੇ ਉਦੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਅਸੀਂ ਪਛਾਣੇਗੇ ਪਿੱਛੇ ਹਟੇ ਕਿਉਂਕਿ ਮੇਰੇ ਨਾਲ ਤਾਂ ਕੋਈ ਗਨਮੈਨ ਸਾਡੇ ਨਾਲ ਨਾ ਕਿਸੇ ਤਿੰਨਾਂ ਨਾਲ ਹੀ ਕੋਈ ਸਿਕਿਉਰਿਟੀ ਕੁਛ ਨਹੀਂ ਸੀ ਅਸੀਂ ਤਾਂ ਇੱਕ ਪਰਨੇ ਬੰਨ ਕੇ ਕਿਸਾਨਾਂ ਦੇ ਹਤੈਸ਼ੀ ਸਮਝਦੇ ਵੀ ਭਾਈ ਅਸੀਂ ਵੀ 50 ਦਿਨ ਉਰੇ ਬੈਠੇ ਹਾਂ ਵੀ ਸਾਡੇ ਨਾਲ ਕਿਸੇ ਦਾ ਕੀ ਵੈਦ ਵਿਰੋਧ ਆ ਅਤੇ ਉਰੇ ਨਾਲੇ ਕੋਈ ਜਿਹੜੇ ਕਿਸਾਨ ਸੰਘਰਸ਼ ਆ ਉਹ ਅਲੱਗ ਚੱਲ ਰਿਹਾ ਅਸੀਂ ਤਾਂ ਉਰੇ ਆਪਣੇ MPਾਂ 'ਚ ਜਿਵੇਂ ਪੱਪੂ ਯਾਦਵ ਬੋਲ ਰਿਹਾ ਸੀ ਅਤੇ ਇਹਨਾਂ 'ਚ ਗੱਲ ਕਰਨੀ ਆ ਇਹਨਾਂ ਨਾਲ ਤਾਂ ਗੱਲ ਕਰਨ ਨਹੀਂ ਗਏ ਸੀ ਕੋਈ ਅਤੇ ਅਸੀਂ ਉਸ ਭੁਲੇਖੇ 'ਚ ਇਹਨਾਂ ਨੇ ਇਕੱਲਿਆਂ ਨੇ ਸਾਨੂੰ ਸਮਝ ਕੇ ਉੱਥੇ ਸਿੱਟ ਲਿਆ ਗੱਲ ਤਾਂ ਇੰਨੀ ਆ ਫਿਰ ਅਸੀਂ ਕਿਹਾ ਵੀ ਇਹ ਹਰੇਕ ਦੀਆਂ ਮੂਵੀਆਂ ਬਣਾ ਕੇ ਭੇਜਦੇ ਆ ਬਾਹਰ ਅਤੇ ਸਰਕਾਰ ਇਹ ਕਹਿੰਦੀ ਆ ਰੈਫਰੈਂਡਮ 2020 ਵਾਲੇ ਆ ਉਹਦੇ ਵਾਲੇ ਆ ਮਾਓਸ ਨੇ ਬਥੇਰਾ ਕਿਹਾ ਵੀ ਭਾਈ ਕਲੰਕ ਲੱਗੂ ਉਹ ਕਹਿੰਦੇ ਅਸੀਂ ਤਾਂ ਕਰਨੀ ਇਹ ਕੰਮ ਅਸੀਂ ਤਾਂ ਜਿਹੜਾ ਤੁਸੀਂ NIA ਸਾਡੇ 'ਤੇ ਪਾਉਂਦੇ ਹੋ ਦੂਜੀ ਪਾਉਂਦੇ ਹੋ ਅਸੀਂ ਤਾਂ ਜਿਹੜੇ ਕੋਈ ਵੀ ਸਿਆਸਤ 'ਚ ਜਿਹੜੇ ਸੰਬੰਧ ਰੱਖੇ ਉਹਨਾਂ ਨੂੰ ਠੋਕਣੀ ਆਏ ਹਾਂ ਅਤੇ ਉਹਨਾਂ ਨੇ ਪਿੱਛੋਂ ਕਿਰਪਾਨਾਂ ਜੋ ਬਰਸ਼ੇ ਜੋ ਡੰਡੇ ਪਹਿਲਾਂ ਮੇਰੇ ਏਡਾ ਸਿਰ 'ਤੇ ਵੱਡਾ ਜੀਰਾ ਪਿੱਛੇ ਖੜਾ ਸੀ ਮਾਰਿਆ ਡੰਡਾ ਮੇਰੀ ਆ ਪਰਨਾ ਪੱਗ ਜੀ ਕਿਤੇ ਗਈ ਇੰਨੀ ਜ਼ੋਰ ਦੀ ਮੈਂ ਸਿਰ ਫੜ ਕੇ ਬਹਿ ਪ੍ਰਸ਼ਾਂਤ ਭੂਸ਼ਣ ਅਤੇ ਇੱਕ ਨਾਲ ਮੇਧਾ ਪਾਟੇਕਰ ਸੀ ਜਾਂ ਬਜ਼ੁਰਗ ਸੀ ਮੈਂ ਕਿਹਾ ਜੀ ਤੁਸੀਂ ਨਿਕਲੋ ਇਹ ਮਾਰ ਦੇਣਗੇ ਤੁਸੀਂ ਬਜ਼ੁਰਗੋਂ ਜੇ ਬੱਜੀ ਮਾੜੀ ਮੋਟੀ ਇੱਕ ਅਸੀਂ ਤਾਂ ਸਹਿ ਲਾਂਗੇ ਥੋਤੋਂ ਸਹਿ ਨਹੀਂ ਹੋਣੀ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਅਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਅਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਅਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ ਅਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ